टफू बेबी कम ऑन नो नो बैठते आ जाओ आ जाओ टफू टफी टफी आ जा उत्ते टफी आ की थले डिग गया इन्हें ओ बात टॉवल रखे पे थले उन्हें ना बिच्छू टफू आ जा ले हाँ जी sit down ए तो ना चैन तो नहीं आता ना वाओ व्हाट अ ब्यूटीफुल वेदर ਉਹ ਦੇਖੋ ਕਿੰਨਾ ਸੋਹਣਾ ਮੌਸਮ ਹੈ ਬਾਹਰ ਦੋਸਤੋ ਮੌਸਮ ਇੰਜੋਏ ਕਰੋ ਜੇਕਰ ਤੁਸੀਂ ਘਰ ਦੇ ਅੰਦਰ ਹੋ ਤਾਂ ਸਾਡੀ ਵੀਡੀਓ ਵੇਖ ਕੇ ਇੰਜੋਏ ਕਰੋ ਨਾਲੇ ਟਵੀ ਨੂੰ ਵੇਖੋ ਕਿਸ ਤਰ੍ਹਾਂ ਬਾਹਰ ਮੋਰਾਂ ਨੂੰ ਵੇਖ ਰਿਹਾ ਤੂਫਾਨ ਆ ਰਿਹਾ ਹੈ ਮਮ storm is coming देखिए ना कितना है ना ਇਹਨਾਂ ਬਸ ਐਂ ਕਰਦੇ ਰਹਿੰਦੇ ਇਹ ਖੇਤ ਜਾ ਕੇ ਨਹੀਂ ਇਹਨੂੰ ਹੁੰਦਾ ਵੀ ਮੈਂ ਹੋਰ ਕੋਈ ਕੰਮ ਕਰਨਾ ਬਸ ਕਾ ਖਾ ਕੇ ਫਿਰ ਆ ਕੁਛ ਟਵੀ ਕਿੱਥੇ ਚੱਲਾ